ਅੱਜ ਤੋਂ 4 ਸਾਲ ਪਹਿਲੇ ਜਦੋਂ ਮੈਂ ਆਪਣੀ ਜਰਨੀ ਸਟਾਰਟ ਕੀਤੀ ਸੀ ਐਜ਼ ਅ ਵੀਡੀਓ ਐਡੀਟਰ ਐਂਡ ਉਹਦੇ ਅੰਦਰ ਮੈਨੂੰ ਬਹੁਤ ਵੱਡੀ ਪ੍ਰੋਬਲਮ ਫੇਸ ਹੋਈ ਫ੍ਰੀਲਾਂਸਿੰਗ ਜਰਨੀ ਸਟਾਰਟ ਕਰਨ ਵੇਲੇ ਕਿ ਕਲਾਇੰਟਸ ਨਾਲ ਵਰਕਆਊਟ ਕਿੱਦਾਂ ਕਰਨਾ, ਕਿੱਦਾਂ ਉਹਨਾਂ ਨੂੰ ਡੀਐਮ ਕਰਨੇ, ਕਿੱਦਾਂ ਮੈਸੇजेस ਭੇਜਣੇ, ਕਿੱਦਾਂ ਕੰਟੈਂਟ ਬਣਾਉਣਾ, ਕਿੱਦਾਂ ਅਟਰੈਕਟ ਕਰਨਾ, ਬਹੁਤ ਸਾਰੀ ਚੀਜ਼ਾਂ ਸੀਗੀਆਂ ਕਿ ਲਰਨ ਕਰਨ ਦੇ ਲਈ। ਸੋ ਦੈਟਸ ਵਾਈ ਕਿ ਮੈਂ ਡਿਫਰੈਂਟ ਜਗ੍ਹਾ ਤੋਂ ਲਰਨ ਕੀਤਾ ਐਂਡ ਉਹ ਸਾਰੀ ਨੌਲੇਜ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ। ਸੋ ਦੈਟਸ ਵਾਈ ਕਿ ਮੈਂ ਇੱਕ ਸਟੈਪ ਬਾਈ ਸਟੈਪ ਇੱਕ ਕੋਰਸ ਕ੍ਰੀਏਟ ਕੀਤਾ ਜਿਹਦੇ ਅੰਦਰ ਤੁਸੀਂ ਫ੍ਰੀ ਅਸੈਸ ਲੈ ਸਕਦੇ ਹੋ। ਕੋਰਸ ਦੇ ਅੰਦਰ ਤੁਹਾਨੂੰ ਸਾਰਾ ਕੁਝ ਸਿੱਖਣ ਨੂੰ ਮਿਲੇਗਾ ਕਿ ਤੁਸੀਂ ਆਪਣੀ ਕੰਟੈਂਟ ਕ੍ਰੀਏਸ਼ਨ ਜਰਨੀ ਕਿਵੇਂ ਸਟਾਰਟ ਕਰ ਸਕਦੇ ਹੋ। ਨੰਬਰ 2 ਕਿ ਤੁਸੀਂ ਕਲਾਇੰਟ ਕਿਵੇਂ ਲੈਣੇ ਆ, ਕਿਵੇਂ ਮੈਸੇजेस ਕਰਨੇ ਆ, ਅੱਜ ਦੱਸਦਾ ਮੈਂ ਤੁਹਾਨੂੰ ਤੁਸੀਂ ਉਸ ਕੋਰਸ ਦਾ ਕਿਵੇਂ ਅਸੈਸ ਲੈ ਸਕਦੇ ਹੋ। ਫਸਟ ਆਫ ਆਲ ਆਪਾਂ ਇੰਸਟਾਗ੍ਰਾਮ ਓਪਨ ਕਰਾਂਗੇ। ਸੈਕੰਡ ਸਟੈਪ ਅਸੀਂ ਆਪਣੇ ਹਾਈਲਾਈਟਸ ਨੂੰ ਸ਼ਿਫਟ ਕਰਕੇ ਫ੍ਰੀ ਕੋਰਸ ਦੀ ਹਾਈਲਾਈਟਸ ਨੂੰ ਓਪਨ ਅਪ ਕਰਾਂਗੇ। ਹਾਈਲਾਈਟਸ ਨੂੰ ਓਪਨ ਕਰਨ ਤੋਂ ਬਾਅਦ ਅਸੀਂ ਉਸ ਲਿੰਕ ਤੇ ਕਲਿੱਕ ਕਰਾਂਗੇ। ਲਿੰਕ ਤੇ ਕਲਿੱਕ ਕਰਨ ਤੋਂ ਬਾਅਦ ਜੋ ਵੀ ਤੁਹਾਨੂੰ ਸਟੈਪਸ ਦਿੱਤੇ ਜਾਣਗੇ ਤੁਸੀਂ ਉਸ ਚੀਜ਼ ਨੂੰ ਪ੍ਰੋਸੀਡ ਕਰੋ। ਤੁਹਾਨੂੰ ਤੁਹਾਡਾ ਫ੍ਰੀ ਕੋਰਸ ਤੁਹਾਡੀ ਮੇਲ ਤੇ ਅਸੈਸ ਹੋ ਜਾਏਗਾ।